वाहिगुरु जी का खालसा वाहिगुरु जी की फतेह। परसों जो वीर नवतेज गुगू दे हक दे विच बटाले शहर दे विच आप संगत दीआं सीसां दे नाल जिहड़ा मोर्चा विढ़िया सी, मैं उस दिन ही कह के आया सी वी सानूं बड़ी वड्डी जित जिहड़ी आ ओह प्राप्त होई है वी आप संगत दीआं आसीसां दे नाल। अज साडा भरा वीर नवतेज गुगू शाम नूं अपने घर नवतेज ह्यूमैनिटी क्लब हॉस्पिटल दे विच साडा वीर अज शाम नूं पहुंच जाएगा आप संगत दीआं आसीसां दे नाल। वीर नूं जमानत जिहड़ी आ ओह मिल गई आ वी जिहड़ा नवतेज गुगू वीर दे उपर इह परचे कट्टे गए ने आउण वाले समें दे विच इह जिहड़े परचे ने इक कोरा कागज बन जाणगे। सो इस वीडियो नूं गज वज के शेयर कर दिओ ते जकारिआं दे नाल बोले सो निहाल सत श्री अकाल। जकारा कमेंट विच छड्डणा है क्यों, क्योंकि असीं उस दिन जित जिहड़ी सी प्राप्त कीती सी ते अज उस जित ते मोहर जिहड़ी आ वो लग गई आ। वाहिगुरु जी का खालसा वाहिगुरु जी की फतेह। परसों जो वीर नवतेज गुगू दे हक दे विच बटाले शहर दे विच आप संगत दीआं सीसां दे नाल जिहड़ा मोर्चा विढ़िया सी, मैं उस दिन ही कह के आया सी वी सानूं बड़ी वड्डी जित जिहड़ी आ ओह प्राप्त होई है, पर मैं मीडिया दे विच इस गल नूं शेयर नहीं सी कीता ना जिक्र कीता सी, क्योंकि कुछ तकनीकी गल्लां सन जो असीं मीडिया च शेयर करदे ते शायद साडे भरा दी जमानत बहुत ज्यादा लेट हो जांदी ते असीं मीडिया नूं कोई बयान नहीं दिता। मैनूं बड़े वीरां दे फोन आए, बड़े भरावां ने गल्लां कीतीआं, अगर जी तुसीं तां कहिंदे सी कशहरा परना लै के जावांगे, तुसीं तां उत्थे ही बह जाणा है, असीं तां गुगू नूं लए बिना वापस नहीं जाणा। सो मैं उन्हां वीरां नूं हुण वी कहना चाहुंदा हां वी ओह वीर मेरा पर्सनल नंबर मेरा लै के मेरे ते गल कर, पर्सनल मेरा इक्को ही नंबर है, सच माफी मंगांगा, पर्सनल नंबर कोई है ही नहीं, इक्को ही नंबर जथे दा टीम दा ओह वी मैं ही चुकदा। बहुत वड्डे वड्डे वीर हुंदे ने जिन्हां दे पर्सनल नंबर होर हुंदे ने ते दूजे नंबर होर हुंदे ने। सो मैं उन्हां भैणां भरावां नूं कहना चाहांगा वी तुसीं मैनूं हुण वी पुछ सकदे हो वी उहदा कारण की सी, क्यों नहीं बयान दित्ता, पर मैं वीडियो हुणे इस करके पा रहा वी आप संगत दीआं आसीसां दे नाल अज साडा भरा वीर नवतेज गुगू शाम नूं अपने घर नवतेज ह्यूमैनिटी क्लब हॉस्पिटल दे विच साडा वीर अज शाम नूं पहुंच जाएगा आप संगत दीआं आसीसां दे नाल। वीर नूं जमानत जिहड़ी आ ओह मिल गई आ, साडी पुलिस नाल की गलबात होई, पुलिस नाल की साडा समझौता होया वी धरना क्यों चुक रहे आ, ओह समझौते दे तहत पुलिस ने भी अपना जिहड़ा भरोसा जताया ते उस तरीके दे नाल जिहड़ा काम है होया। सो असीं आप सारियां संगतां दा धन्नवाद करदे हां ते दूजी गल तुहानूं हुणे दस दईए वी जिहड़ा नवतेज गुगू वीर दे उपर इह परचे कट्टे गए ने आउण वाले समें दे विच इह जिहड़े परचे ने इक कोरा कागज बन जाणगे। सो मेरी गल समझण दी कोशिश करिओ, शायद समझण वाले समझ गए होणगे वी इह जिहड़ा कागज होएगा परचियां दा इह थोड़े समें तक इक कोरा कागज जिहड़ा बन जाएगा। सो वीर उपर किसे तरहां दा कोई ब्लेम नहीं रहेगा। सो मैं बटाला साहिब दीआं ਨੇੜੇ ਤੇ ਬਟਾਲਾ ਦੇ ਬਹੁਤ ਘੱਟ ਨੌਜਵਾਨ ਵੀਰ ਖਾਸ ਕਰਕੇ ਪਹੁੰਚੇ ਸੀ, ਸੰਗਤਾਂ ਘੱਟ ਸਨ, ਪਰ ਜਿਹੜੇ ਵੀ ਵੀਰ ਬਾਬਾ ਦੀਪ ਸਿੰਘ ਸੇਵਾ ਸੋਸਾਇਟੀ ਗੜਦੀਵਾਲਾ ਤੋਂ, ਵੀਰ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਗਰੁੱਪ ਤੋਂ, ਸੁਖ ਮਹਿਤਾ, ਹੋਰ ਬੜੇ ਨੌਜਵਾਨ ਵੀਰ ਅਬੋਹਰ ਤੋਂ, ਬਰਨਾਲੇ ਤੋਂ, ਸਾਡੇ ਕੋਲ ਪਟਿਆਲੇ ਤੋਂ ਵੀਰ ਗਏ, ਅਸੀਂ ਰਾਜਪੁਰੇ ਦਾ ਉਹਨਾਂ ਵੀ ਸਾਥ ਰਾਜਪੁਰਾ ਵੱਲੋਂ ਅਸੀਂ ਗਏ ਇੱਥੋਂ। ਸੋ ਜਿਹੜੇ ਵੀ ਵੀਰ ਦੂਰ ਦੁਰਾਡੇ ਤੋਂ ਪਹੁੰਚੇ, ਪੱਤਰਕਾਰ ਵੀਰਾਂ ਦਾ, ਅਕਾਲ ਚੈਨਲ ਦਾ, ਹੋਰ ਚੈਨਲਾਂ ਦਾ, ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਸੋ ਇਸ ਵੀਡੀਓ ਨੂੰ ਗੱਜ ਵੱਜ ਕੇ ਸ਼ੇਅਰ ਕਰ ਦਿਓ ਤੇ ਜਕਾਰਿਆਂ ਦੇ ਨਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਜਕਾਰਾ ਕਮੈਂਟ ਵਿੱਚ ਛੱਡਣਾ ਕਿਉਂ, ਕਿਉਂਕਿ ਅਸੀਂ ਉਸ ਦਿਨ ਜਿੱਤ ਜਿਹੜੀ ਸੀ ਪ੍ਰਾਪਤ ਕੀਤੀ ਸੀ ਤੇ ਅੱਜ ਉਸ ਜਿੱਤ ਤੇ ਮੋਹਰ ਜਿਹੜੀ ਆ ਉਹ ਲੱਗ ਗਈ ਆ। ਸਾਡਾ ਭਰਾ ਵੀਰ ਨਵਤੇਜ ਸਿੰਘ ਗੁੱਗੂ ਦੀ ਜ਼ਮਾਨਤ ਜਿਹੜੀ ਆ ਉਹ ਐਪਲੀਕੇਸ਼ਨ ਮਨਜ਼ੂਰ ਹੋ ਗਈ ਆ। ਸੋ ਸਾਡਾ ਵੀਰ ਅੱਜ ਸਾਡੇ ਵਿੱਚ ਆ ਜਾਏਗਾ। ਅਗਲੀਆਂ ਜਿਹੜੀਆਂ ਗੱਲਾਂ ਨੇ ਹੌਸਪੀਟਲ ਲੈ ਕੇ ਜਾਂ ਹੋਰ ਕੰਮਾਂ ਕਰਨ ਲੈ ਕੇ ਉਹ ਤੁਹਾਡੇ ਨਾਲ ਅਸੀਂ
ਉੱਥੇ ਜਾ ਕੇ ਸਾਂਝੀਆਂ ਕਰਾਂਗੇ। ਸੋ ਮੈਨੂੰ ਕੁਝ ਵੀਰਾਂ ਦਾ ਫੋਨ ਆਇਆ, ਭਾਈ ਸਾਹਿਬ ਤੁਸੀਂ ਆਓ, ਪਰ ਸਾਡੀ ਮਜਬੂਰੀ ਹੈ ਵੀ ਐਮਰਜੈਂਸੀ, ਸਾਨੂੰ ਇੱਕਦਮ ਪਲਾਨ ਕਰਨਾ ਔਖਾ ਹੋ ਜਾਂਦਾ, ਕੁਝ ਰੁਝੇਵੇ ਜਿਹੜੇ ਨੇ ਰਾਜਪੁਰਾ ਸ਼ਹਿਰ ਦੇ ਵਿੱਚ ਵੀ ਸਾਡੇ ਕੋਲ ਰਹਿੰਦੇ ਨੇ। ਸੋ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ, ਤੁਹਾਡਾ ਧੰਨਵਾਦ। ਤੁਸੀਂ ਨਵਤੇਜ ਗੁੱਗੂ ਪਿੱਛੇ ਇੰਨੇ ਪਰੇਸ਼ਾਨ ਰਹੇ, ਬਹੁਤ ਭੈਣਾਂ ਵੀਰਾਂ ਦੇ ਫੋਨ ਆਏ ਜਿਹੜੇ ਰੋਂਦੇ ਸੀ ਨਵਤੇਜ ਗੁੱਗੂ ਦਾ ਨਾਮ ਲੈ ਕੇ, ਨਵਤੇਜ ਗੁੱਗੂ ਨੂੰ ਯਾਦ ਕਰ ਕਰਕੇ। ਸੋ ਧੰਨਵਾਦ ਉਹਨਾਂ ਵੀਰਾਂ ਦਾ ਜਿਹੜੇ ਦੇਸ਼ਾਂ ਵਿੱਚ NRI ਵੀਰਾਂ ਦਾ, ਕਿਉਂਕਿ ਜਿਹੜਾ ਹਾਸਪਿਟਲ ਵੀ ਚੱਲ ਰਿਹਾ ਉਹ NRI ਵੀਰਾਂ ਦੇ ਸਹਿਯੋਗ ਨਾਲ ਚੱਲ ਰਿਹਾ, ਤੇ ਉਹਨਾਂ ਵੀਰਾਂ ਦਾ ਖਾਸ ਕਰਕੇ ਧੰਨਵਾਦ ਹੈ ਜਿਹੜੇ ਵੀਰ ਬੈਠੇ ਤੇ ਵਿਦੇਸ਼ਾਂ ਵਿੱਚ ਸੀ ਪਰ ਦਿਲ ਤੇ ਦਿਮਾਗ ਕਰਕੇ ਉਹ ਉਸ ਸਮੇਂ ਬਟਾਲੇ ਉਸ ਧਰਨੇ ਵਿੱਚ ਪਹੁੰਚੇ ਹੋਏ ਸੀ, ਉਸ ਮੋਰਚੇ ਵਿੱਚ ਪਹੁੰਚੇ ਹੋਏ ਸੀ। ਹਾਲਾਤ ਬਹੁਤ ਨਾਜ਼ੁਕ ਸੀ ਉਸ ਦਿਨ, ਸ਼ਾਇਦ ਤੁਸੀਂ ਵੇਖਿਆ ਨਹੀਂ, ਪੁਲਿਸ ਲੱਗ ਗਈ, ਕਮਾਂਡੋ ਲੱਗ ਗਏ, STF ਲੱਗ ਗਈ, ਉਸ ਤੋਂ ਬਾਅਦ ਘੋੜਿਆਂ ਦੀ ਪੁਲਿਸ ਲੱਗ ਗਈ ਸਾਡੇ ਆਲੇ ਦੁਆਲੇ। ਹਾਲਾਤ ਬਹੁਤ ਨਾਜ਼ੁਕ ਸੀ ਪਰ ਖਾਲਸੇ ਨੂੰ ਕੋਈ ਡਰ ਨਹੀਂ, ਆਪ ਕਲਗੀਧਰ ਪਾਤਸ਼ਾਹ ਦੀਆਂ ਸੀਸਾਂ ਨੇ ਕੋਈ ਡਰ ਨਹੀਂ। ਧਰਨਾ ਕਈ ਸਵਾਲ ਕੀਤੇ ਸਾਨੂੰ ਵੀਰਾਂ ਨੇ ਵੀ ਧਰਨਾ ਚੁੱਕੇ ਆ ਗਏ, ਫਲਾਣਾ ਕਰ ਲਿਆ, ਇਹ ਕਰ ਲਿਆ। ਸੋ ਮੈਂ ਕੱਲ ਕੋਈ ਮੈਨੂੰ ਬੜਿਆਂ ਕਿਹਾ ਵੀ ਕੱਲ ਵੀਡੀਓ ਪਾਓ ਭਾਈ ਸਾਹਿਬ, ਵੀਡੀਓ ਨਹੀਂ ਪਾਈ, ਮੈਂ ਕੱਲ ਇਸ ਵਿਸ਼ੇ ਤੇ ਬਿਲਕੁਲ ਨਹੀਂ ਬੋਲਿਆ ਕਿਉਂਕਿ ਮੈਨੂੰ ਜਦੋਂ ਤੱਕ ਮੈਂ ਕਲੀਅਰ ਨਹੀਂ ਸੀ ਹੋ ਜਾਂਦਾ ਮੈਂ ਵੀਡੀਓ ਨਹੀਂ ਸੀ ਪਾਉਣੀ। ਪਰ ਅੱਜ ਮੈਂ ਬੜੇ ਮਾਣ ਨਾਲ ਕਹਿ ਰਿਹਾ ਵੀ ਸਾਡਾ ਧਰਨਾ ਕਾਮਯਾਬ ਹੋਇਆ, ਜੋ ਅਸੀਂ SSP ਸਾਹਿਬ ਨਾਲ ਗੱਲਾਂ ਕਰਕੇ ਆਏ ਉਹ ਸਾਡੀਆਂ ਮੰਗਾਂ ਸਾਰੀਆਂ ਮੰਨੀਆਂ ਗਈਆਂ। ਕੁਝ ਹੋਰ ਗੱਲਾਂ ਵੀ ਨੇ ਜਿਹੜੀਆਂ ਤੁਹਾਡੇ ਨਾਲ ਅਜੇ ਵੀ ਮੈਂ ਵੀਡੀਓ ਵਿੱਚ ਸ਼ੇਅਰ ਨਹੀਂ ਕਰਾਂਗਾ, ਪਰ ਆਉਣ ਵਾਲੇ ਸਮੇਂ ਵਿੱਚ ਉਹ ਸਾਰੀਆਂ ਗੱਲਾਂ, ਜਿੱਦਣ ਅਸੀਂ ਨਵਤੇਜ ਗੁੱਗੂ ਕੋਲ ਬੈਠੇ, ਵੀਰ ਕੋਲ ਅਸੀਂ ਗਏ ਬਟਾਲੇ, ਮੈਂ ਆਵਾਂਗਾ ਬਟਾਲੇ ਵੀਰ ਕੋਲ ਬੈਠੇ, ਉਸ ਦਿਨ ਉਹ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਨਵਤੇਜ ਗੁੱਗੂ ਦੇ ਨਾਲ ਬੈਠ ਕੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟ ਵਿੱਚ ਫਤਿਹ ਤੇ ਜਕਾਰਾ ਬੋਲੇ ਸੋਨੇ ਹਾਦਸਾ ਸ੍ਰੀ ਅਕਾਲ, ਜਕਾਰਾ ਲਿਖਣਾ ਨਹੀਂ ਭੁੱਲਣਾ, ਇਹ ਮੇਰੇ ਦਿਲੋਂ ਬੇਨਤੀ ਹੈ। ਤੁਹਾਡੇ ਜਕਾਰਿਆਂ ਦੀਆਂ ਗੁੰਜਾਂ ਦੇ ਨਾਲ ਅਸੀਂ ਉਸ ਵੀਰ ਨੂੰ ਰਿਹਾ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।